ਇਹ ਬੁੱਢੀਆਂ ਅੱਖਾਂ ਇਸ ਗਮ ਦੇ ਵਿੱਚ ਦੁਖੀ ਨੇ ਕਿ ਪਤਾ ਨਹੀਂ ਹਲੇ ਹੋਰ ਕਿੰਨੇ ਕੁ ਦੁੱਖ ਝੇਲਣੇ ਨੇ। ਇਸ ਦਾਦੀ ਦੇ ਵੱਲੋਂ ਪਹਿਲਾਂ ਆਪਣੇ ਪੁੱਤ ਅਤੇ ਨੂੰਹ ਨੂੰ ਇਸ ਹਾਲਤ ਦੇ ਵਿੱਚ ਦੇਖਿਆ ਗਿਆ ਜਿਸ ਦੇ ਵਿੱਚ ਕੋਈ ਮਾਂ ਬਾਪ ਨਹੀਂ ਚਾਹੁੰਦਾ ਕਿ ਆਪਣੇ ਬੱਚੇ ਨੂੰ ਦੇਖੇ। ਹੁਣ ਇਸ ਦਾਦੀ ਦਾ ਇਕਲੌਤਾ ਸਹਾਰਾ ਇਸ ਦਾ ਪੋਤਾ ਸੀ ਜੋ ਕਿ ਨਹਿਰ ਦੇ ਵਿੱਚ ਬੀਤੇ ਦਿਨ ਗੁੰਮ ਹੋ ਗਿਆ। NDRF ਦੀ ਟੀਮ ਨੂੰ ਵੀ ਬੁਲਾ ਲਿਆ ਗਿਆ ਪਰ ਹੁਣ ਤੱਕ ਉਸ ਬਾਰੇ ਕੋਈ ਖਬਰ ਨਹੀਂ ਮਿਲ ਰਹੀ। ਆਸੇ ਪਾਸੇ ਖੜ੍ਹੇ ਪਿੰਡ ਦੇ ਲੋਕਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਅਣਗਹਿਲੀ ਪ੍ਰਸ਼ਾਸਨ ਦੀ ਵੀ ਹੈ। ਇੱਥੇ ਕੋਈ ਰੇਲਿੰਗ ਨਹੀਂ ਹੈ, ਨਾ ਹੀ ਬਿਜਲੀ ਅਤੇ ਬੱਤੀ ਹੁੰਦੀ ਹੈ ਜਿਸ ਕਰਕੇ ਅਜਿਹੇ ਹਾਦਸਿਆਂ ਨੂੰ ਟਾਲਿਆ ਜਾ ਸਕੇ। ਦਰਅਸਲ ਬੀਤੇ ਦਿਨ 3 ਨਾਬਾਲਗ ਬੱਚੇ ਇਸ ਥਾਂ 'ਤੇ ਪਹੁੰਚੇ ਸੀ ਪਰ ਅਚਾਨਕ ਮੀਂਹ ਆਉਣ ਤੋਂ ਬਾਅਦ ਜਦੋਂ ਪੈਰ ਤਿਲਕਿਆ ਤਾਂ ਉਹ ਇਸ ਨਹਿਰ ਦੇ ਵਿੱਚ ਜਾ ਡਿੱਗੇ। ਇਸ ਤੋਂ ਬਾਅਦ 12 ਸਾਲ ਦਾ ਮਾਸੂਮ ਬੱਚਾ ਕਿੱਥੇ ਗਾਇਬ ਹੋ ਗਿਆ ਕਿਸੇ ਨੂੰ ਵੀ ਨਹੀਂ ਪਤਾ ਲੱਗਿਆ। ਬੀਤੇ ਸ਼ਾਮ ਤੋਂ ਲੈ ਕੇ ਅੱਜ ਅਗਲਾ ਦਿਨ ਵੀ ਚੜ ਗਿਆ ਅਤੇ ਹੁਣ ਮਗਰੋਂ ਸ਼ਾਮ ਹੋਣ ਵਾਲੀ ਹੈ ਪਰ NDRF ਦੀ ਟੀਮ ਦੇ ਵੀ ਹੁਣ ਤੱਕ ਕੋਸ਼ਿਸ਼ ਕਰਨ ਤੋਂ ਬਾਅਦ ਉਸ ਬੱਚੇ ਦਾ ਕੁਝ ਪਤਾ ਨਹੀਂ ਚੱਲ ਰਿਹਾ। ਦਰਅਸਲ ਉਸ ਮੌਕੇ 'ਤੇ ਵੀ ਗੋਤਾਖੋਰਾਂ ਦੇ ਵੱਲੋਂ ਨਹਿਰ ਦੇ ਵਿੱਚ ਲਾਂਗ ਲਗਾ ਕੇ ਰਾਹਗੀਰਾਂ ਦੇ ਵੱਲੋਂ ਵੀ ਆਪਣੇ ਵੱਲੋਂ ਨਹਿਰ ਦੇ ਵਿੱਚ ਜਾ ਕੇ ਉਸ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ ਸੀ ਪਰ ਉਸ ਮਾਸੂਮ 12 ਸਾਲ ਦੇ ਬੱਚੇ ਦਾ ਕੋਈ ਪਤਾ ਨਹੀਂ ਲੱਗਿਆ। ਦੱਸ ਦਈਏ ਕਿ ਜਦੋਂ ਉਹ 6 ਸਾਲ ਦਾ ਸੀ ਤਾਂ ਉਹ ਆਪਣੇ ਮਾਂ ਬਾਪ ਨੂੰ ਇੱਕ ਹਾਦਸੇ ਦੇ ਵਿੱਚ ਗਵਾ ਬੈਠਾ ਸੀ ਅਤੇ ਆਪਣੀ ਦਾਦੀ ਅਤੇ ਚਾਚੇ ਦੇ ਕੋਲ ਹੀ ਰਹਿੰਦਾ ਸੀ। ਦੱਸ ਦਈਏ ਕਿ ਇਹ ਸਾਰਾ ਮਾਮਲਾ ਸਾਹਮਣੇ ਆਇਆ ਸੀ ਬਠਿੰਡਾ ਦੀ ਸਰਹੰਦ ਨਹਿਰ ਤੋਂ ਜਿੱਥੇ ਕਿ ਉਸ ਸਮੇਂ ਇਹ ਬੱਚੇ ਨਹਿਰ ਦੇ ਵਿੱਚ ਜਾ ਡਿੱਗੇ ਜਦੋਂ ਤੇਜ਼ ਬਾਰਿਸ਼ ਪਈ ਅਤੇ ਉਸ ਤੋਂ ਬਾਅਦ ਪਾਣੀ ਦਾ ਵਹਾਅ ਤੇਜ਼ ਹੋਣ ਤੋਂ ਬਾਅਦ ਬੱਚੇ ਉੱਥੇ ਹੀ ਰੁੜ ਗਏ ਸਨ। ਦੋਨੋਂ ਰਾਹਗੀਰਾਂ ਦੇ ਵੱਲੋਂ ਬਚਾ ਲਿਆ ਗਿਆ ਸੀ ਪਰ ਉਸ ਤੋਂ ਬਾਅਦ ਵੀ ਇੱਕ ਮਾਸੂਮ ਬੱਚੇ ਦੀ ਭਾਲ ਬੀਤੇ ਦਿਨ ਤੋਂ ਕੀਤੀ ਜਾ ਰਹੀ ਹੈ ਜਿਸ ਦਾ ਹੁਣ ਤੱਕ ਕੁਝ ਵੀ ਪਤਾ ਨਹੀਂ ਲੱਗਿਆ। ਦੱਸ ਦਈਏ ਕਿ ਇਹ ਜਾਣਕਾਰੀ ਵੀ ਮਿਲੀ ਹੈ ਕਿ ਇਸ ਦੀ ਡੂੰਘਾਈ ਬਹੁਤ ਜ਼ਿਆਦਾ ਹੈ। ਇਹ ਨਹਿਰ 8 ਤੋਂ 9 ਫੁੱਟ ਗਹਿਰੀ ਦੱਸੀ ਜਾ ਰਹੀ ਸੀ ਪਰ ਲੋਕਾਂ ਦਾ ਕਹਿਣਾ ਹੈ ਕਿ ਹੁਣ ਹੋਰ ਵੀ ਜ਼ਿਆਦਾ ਇਸ ਨੂੰ ਡੂੰਘਾ ਕਰ ਦਿੱਤਾ ਗਿਆ। ਉੱਥੇ ਹੀ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਦੀ ਲਾਪਰਵਾਹੀ 'ਤੇ ਵੀ ਸਵਾਲ ਚੁੱਕੇ ਗਏ ਅਤੇ ਦੂਜੇ ਪਾਸੇ ਪਿੰਡ ਵਾਲਿਆਂ ਸਮੇਤ ਦਾਦੀ ਦਾ ਅਤੇ ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿੰਡ ਵਾਲੇ ਕਹਿੰਦੇ ਨੇ ਕਿ ਅਸੀਂ ਦਾਦੀ ਨੂੰ ਹੋਰ ਕਿੰਨਾ ਕੁ ਝੂਠ ਬੋਲੀਏ ਕਿਉਂਕਿ ਝੂਠੇ ਦਿਲਾਸੇ ਦੇ ਕੇ ਕੱਲ੍ਹ ਸ਼ਾਮ ਤੋਂ ਹੁਣ ਤੱਕ ਅਸੀਂ ਥੱਕ ਚੁੱਕੇ ਹਾਂ। ਦੇਖਣਾ ਹੋਵੇਗਾ ਕਿ ਉਹ ਮਾਸੂਮ ਕਦੋਂ ਤੱਕ ਮਿਲਦਾ ਹੈ। ਕਿੰਨੀ ਕੁ ਉਮਰ ਸੀ? 12 ਸਾਲ ਦਾ ਜੀ। 12 ਸਾਲ ਕੀ ਹੋਣੀ ਆ, ਬੱਤੀ ਨੂੰ ਜਵਾਕ ਘਰੋਂ ਪਾਰਕ 'ਚ ਕਹਿ ਕੇ ਆਏ ਆ, ਕੀ ਪਤਾ ਕੀ ਬਣਿਆ ਉਹਨਾਂ ਨਾਲ। ਕਿੰਨੇ ਜਣੇ ਆਏ ਸੀ? ਜਨ ਆਏ ਸੀ। ਕਿੰਨੇ ਕੁ ਵਜੇ ਦੀ ਗੱਲ? ਮੰਮੀ ਭੈਣ ਮਿਲੇ 5 ਕੁ ਵਜੇ ਆਉਂਗੇ। ਅੱਛਾ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ? ਸਰ ਤੁਹਾਨੂੰ ਫੋਨ ਕਰਿਆ ਅਗਲੇ ਕਿਤੇ ਨੂੰ। ਪਹਿਲਾਂ ਵੀ ਆਉਂਦੇ ਰਹਿੰਦੇ ਨਹਿਰ 'ਤੇ ਨਹਾਉਣ ਨੂੰ ਵਾਸਤੇ? ਪਤਾ ਨਹੀਂ, ਅਸੀਂ ਤਾਂ ਕੱਲ੍ਹ ਹੀ ਆਏ ਸੀ। ਨਮਸਕਾਰ ਸਰ, ਮੈਂ ਸਬ ਇੰਸਪੈਕਟਰ ਵਿਕਰਮ 7 NDRF ਬਠਿੰਡਾ ਸੀ। ਹਮੇ ਕੱਲ੍ਹ ਸ਼ਾਮ ਲਗਭਗ 8 ਵਜੇ ਦੇ ਆਸ ਪਾਸ ਸਟੇਸ਼ਨ ਕੇ ਬਾਰੇ ਮੈਂ ਪਤਾ ਲੱਗਾ ਕਿ ਯਹਾਂ ਐਸੇ ਕੋਈ 12 ਸਾਲ ਕਾ ਬੱਚਾ ਜੋ ਹੈ ਉਹ ਡਰਾਊਂਡ ਹੋ ਗਿਆ। ਐਕਚੁਅਲ ਮੈਂ 3 ਬੱਚੇ ਪਾਣੀ ਮੈਂ ਗਿਰ ਗਏ ਸੀ ਔਰ 2 ਕੋ ਮੌਕੇ ਪਰ ਬਚਾ ਲਿਆ ਗਿਆ। ਇੱਕ ਜੋ ਡੂਬ ਗਿਆ ਤਾਂ ਪ੍ਰਸ਼ਾਸਨ ਦੀ ਤਰਫ ਸੇ NDRF ਦੀ ਟੀਮ ਕੋ ਬੁਲਾਣੇ ਕੇ ਲਿਏ ਬੁਲਾਇਆ। ਤੋ ਜੈਸੇ ਹੀ ਹਮੇ ਇਸਕੇ ਬਾਰੇ ਮੈਂ ਪਤਾ ਚਲਤਾ ਹੈ ਤੋ ਹਮਾਰੀ ਟੀਮ 24/7 ਅਲਰਟ ਰਹਿਤੀ ਹੈ, ਵਿਧ ਸਮਾਨ ਸਾਰਾ ਲੋਡ ਰਹਿ। ਜੈਸੇ ਹਮੇ ਪਤਾ ਲਗਾ ਹਮ 15 ਮਿਨਟ ਮੈਂ ਹਮਾਰੇ ਕੈਂਪ ਸੇ ਮੂਵ ਕਰ। ਯਹਾਂ ਮੌਕੇ ਪਰ ਪਹੁੰਚ ਕੇ ਹਮਨੇ ਲਗਭਗ 850 ਆਪਰੇਸ਼ਨ ਸ਼ੁਰੂ ਕੀਆ। ਰਾਤ ਕੋ 12-1 ਵਜੇ ਤੱਕ ਆਪਰੇਸ਼ਨ ਲਗਾ, ਜਿਸਮੇਂ ਹਮਨੇ ਜੋ ਸਸਪੈਕਟਿਡ ਏਰੀਆਸ ਥੇ ਵੋ ਸਰਚ ਕੀਏ, ਸਰਚ ਲਾਈਟ ਵਗੈਰਾ ਕਾ ਯੂਜ ਕਰਕੇ ਔਰ ਹਮਾਰੇ ਜਵਾਨ ਵੀ ਹਮਨੇ ਪਾਣੀ ਮੇਂ ਉਤਾਰੇ। ਅਬ ਮੋਰਨਿੰਗ ਉਸਕੇ ਬਾਅਦ ਪ੍ਰਸ਼ਾਸਨ ਕੀ ਤਰਫ ਸੇ ਹਮੇ ਬੋਲਾ ਗਿਆ ਕਿ ਅਭੀ ਆਪ ਆਪਰੇਸ਼ਨ ਕਲੋਜ਼ ਕਰ ਸਕਤੇ ਹੈ ਤਾਕਿ ਮੋਰਨਿੰਗ ਮੈਂ ਅੱਛੇ ਸੇ ਸ਼ੁਰੂ ਕਰ ਸਕੇ। ਤੋ ਮੋਰਨਿੰਗ ਮੈਂ ਹਮ ਸੁਬਹ ਆਜ 6 ਵਜੇ ਸੇ ਕੰਟੀਨਿਊ ਆਪਰੇਸ਼ਨ ਹੋਏ ਹੈ। ਅਬ ਜੈਸੇ ਆਪ ਪਿੱਛੇ ਦੇਖ ਰਹੇ ਹੋ ਬੈਰੀਕੇਡ, ਇਸ ਟਾਈਪ ਕੀ ਸਸਪੈਕਟਿਡ ਲੋਕੇਸ਼ਨਸ ਹੋਤੀ ਹੈ, ਉਨ ਲੋਕੇਸ਼ਨਸ ਕੋ ਹਮਨੇ ਮਾਰਕ ਕੀਆ ਹੁਆ ਪਹਿਲੇ, ਉਨ ਲੋਕੇਸ਼ਨਸ ਕੋ ਹਮ ਡੀਪਲੀ ਸਰਚ ਕਰ। ਆਜ ਹਮਾਰੀ ਐਕਟੀਵਿਟੀ ਯੇ ਵੀ ਹੈ ਕਿ ਹਮ ਜੋ ਵੀ ਏਰੀਆ ਕਵਰ ਕਰੇ ਪ੍ਰੋਪਰ ਸਰਚ ਕਰੇ, ਉਸਮੇਂ ਏਕ ਵੀ ਪੁਆਇੰਟ ਖਾਲੀ ਨਹੀਂ। कितने घंटे हो गए सर आपके सर्च को चलते? अब सर कल हमारे लगभग 8 से 12 ऑपरेशन चला था, 8:30 से 12 बजे तक रात में। अब मॉर्निंग हम सुबह 6 बजे से कंटिन्यू अभी तक लगे।
ਬੁਆ ਜੀ ਆਏ ਸੀ ਉਹਨਾਂ ਦੇ ਇਧਰ ਹੀ ਨੇੜੇ ਹੀ ਨਾਨਕਿਆਂ ਦੇ ਘਰੇ ਵੱਡਾ ਬ੍ਰਦਰ ਰਹਿੰਦਾ ਉਹਨਾਂ ਦਾ ਤੇ ਉਹਦੇ ਕੋਲ ਆਏ ਸੀਗੇ ਵੱਡਾ ਬ੍ਰਦਰ ਵੀ ਮਿਲਣ ਆ ਗਿਆ ਤੇ ਤਿੰਨੋ ਜਣੇ ਮੋਟਰਸਾਈਕਲ ਚੱਕ ਕੇ ਦੇ ਕਹਿੰਦੇ ਜੋਗਰ ਪਾਰਕ ਜਾਂਦੇ ਆ ਤੇ ਇਹਨਾਂ ਨੂੰ ਤੈਂ ਕਿ ਉੱਥੇ ਕਿਤੇ ਉਹਨਾਂ ਦੇ ਮਨ 'ਚ ਨਹਾਉਣ ਦਾ ਲਾਲਚ ਉੱਠ ਗਿਆ ਉੱਥੇ ਨੇੜੇ ਆ ਕੇ ਚੱਲਦੇ ਤੇ ਨਹਾਉਣ ਨਹੁਣ ਲੱਗ ਗਏ ਉੱਥੇ ਪਤਾ ਨਹੀਂ ਕਹਿੰਦੇ ਛੋਟਾ ਹੀ ਬੜਿਆ ਹੁਣ ਬੱਚੇ ਪੂਰਾ ਦੱਸਦੇ ਨਹੀਂ ਕੀ ਹੋਇਆ ਕੀ ਨਹੀਂ ਹੋਇਆ ਗਾ ਦਾਦੀ ਬਾਲਦੀ ਸੀਗੀ ਮਾਤਾ ਮੈਂਟਲੀ ਅਫੈਕਟ ਸੀਗੀ ਉਹ ਤਾਂ 6 ਸਾਲ ਹੋ ਗਏ ਇਹਨਾਂ ਦੇ ਪਿੱਛੇ ਹੁਣ ਕਿਹਦੇ ਕੋਲ ਰਹਿੰਦਾ ਸੀ ਹੁਣ ਦਾਦੀ ਤੇ ਚਾਚਾ ਜੀ ਪਾਲਦੇ ਇੱਥੇ ਚਾਚਾ ਫਿਰਦਾ ਹੀ ਹੈ ਇੱਥੇ ਚਾਚਾ ਜੀ ਪਾਲਦੇ ਦਾਦੀ ਲੈ ਕੇ ਕੱਲ੍ਹ ਦੇ ਨਾਲ ਤਾਂ ਅਸੀਂ ਮਨ ਆਪਦਾ ਉਹ ਕਰੀ ਜਾਂਦੇ ਨਾਲੇ ਇਹ ਵਿਚਾਰੀਆਂ ਮਨ ਵੀ ਨਹੀਂ ਹੌਲਾ ਕਰ ਸਕਦੇ ਵੀ ਕੀ ਗੱਲ ਨਹੀਂ ਤਾਂ ਮਾਤਾ ਨੂੰ ਕੀ ਦਲਾਸੇ ਦੇਈ ਜਾਂਦੇ ਅਸੀਂ ਕੱਲ੍ਹ ਦੇ ਪਰ ਅਸੀਂ ਅੱਜ ਲੈ ਕੇ ਆਏ ਸੀਗੇ ਉਹਨਾਂ ਨੂੰ ਤਸੱਲੀ ਹੋ ਜੂ ਲੱਭੇ ਜਾਂ ਨਾ ਲੱਭੇ ਵਿਚਾਰਾ ਤਾਂ ਕਰਕੇ ਉਹਨੂੰ ਤਸੱਲੀ ਹੋ ਜੂ ਤਾਂ ਲੈ ਕੇ ਆਏ ਇਹਨਾਂ ਉੱਥੇ ਨਹਿਰ ਦੀ ਜਿਹੜੀ ਗਹਿਰਾਈ ਹੈਗੀ ਉਹ ਵੀ ਬਹੁਤ ਜ਼ਿਆਦਾ ਡੂੰਘੀ ਕਰ ਦਿੱਤੀ ਹੈਗੀ ਇਹਨਾਂ ਨੇ ਤੇ ਉੱਪਰ ਟੇਪਰ ਹੋ ਗਿਆ ਹੈਗਾ ਜੇ ਕੋਈ ਮਤਲਬ ਗਿਰ ਵੀ ਜਾਂਦਾ ਜਿਹਨੂੰ ਨਹੀਂ ਤੈਰਨਾ ਆਉਂਦਾ ਕੋਈ ਹੱਥ ਪਾਉਣ ਨੂੰ ਕੋਈ ਜਗ੍ਹਾ ਹੀ ਹੈ ਨਹੀਂ ਠੀਕ ਹੈ ਇੱਧਰੋਂ ਜੋਗਰ ਪਾਰਕ ਵਾਲੀ ਸਾਈਡ ਨਲਕੇ ਲੱਗੇ ਹੋਏ ਆ ਕੋਰਨਰ ਤੇ ਬਿਲਕੁਲ ਵੀ ਜਗ੍ਹਾ ਹੈ ਨਹੀਂ ਜੇ ਕੋਈ ਹਾਦਸੇ ਦਾ ਕੋਈ ਬਾਈਕ ਤੇ ਜਾਂ ਵੈਸੇ ਵੀ ਡਿੱਗਦਾ ਤਾਂ ਮੈਂ ਕਹਿੰਦਾ ਕਿ ਵੱਡਾ ਬੰਦਾ ਵੀ ਨਹੀਂ ਕੋਈ ਆ ਸਕਦਾ ਬਾਹਰ ਇਹ ਤਾਂ ਬਹੁਤ ਛੋਟਾ ਬੱਚਾ ਜਿਹੜਾ ਹਾਦਸੇ ਦੇ ਵਿੱਚ ਆਪਾਂ ਨੂੰ ਨਹੀਂ ਮਿਲ ਰਿਹਾ ਇਸ ਟਾਈਮ ਗਿਰਿਆ ਹੈਗਾ ਤਾਂ ਮਤਲਬ ਬਹੁਤ ਔਖਾ ਹੈਗਾ ਇਹਦੇ ਲਈ ਕੋਈ ਬਹੁਤ ਸਖਤ ਕਦਮ ਚੱਕਣਾ ਚਾਹੀਦਾ ਸਰਕਾਰ ਨੂੰ ਕਿ ਸਾਈਡਾਂ 'ਤੇ ਨਹੀਂ ਤਾਂ ਕੁਛ ਜਾਂ ਤਾਂ ਕੁਛ ਜਿਵੇਂ ਜਾਲ ਟਾਈਪ ਬਣਾ ਕੇ ਲਾਉਣਾ ਚਾਹੀਦਾ ਕੁਛ ਰੇਲਿੰਗ ਵਗੈਰਾ ਲੱਗੀ ਹੋਣੀ ਚਾਹੀਦੀ ਹੈ ਕਿ ਨਹੀਂ ਤਾਂ ਇਹ ਅੱਗੇ ਬਹੁਤ ਹਾਦਸਿਆਂ ਨੂੰ ਨਿਉਤਾ ਦੇ ਸਕਦੀ ਹੈ ਇਹ ਚੀਜ਼ ਕਿਉਂਕਿ ਬੱਚੇ ਖੇਡਣ ਵੀ ਕਈ ਵਾਰ ਜੋਗਰ ਪਾਰਕ ਤੋਂ ਇਧਰਲੀ ਸਾਈਡ ਆ ਜਾਂਦੇ ਆ ਜਾਂ ਹੁਣ ਤੁਰੇ ਫਿਰਦੇ ਜਵਾਕ ਛੋਟੀ ਉਮਰ ਦੇ ਆ ਵੱਡੀ ਉਮਰ ਦਾ ਬੰਦਾ ਵੀ ਨਹੀਂ ਮੈਂ ਕਹਿੰਦਾ ਇੰਨੇ ਪਾਣੀ ਵਿੱਚ ਨਿਕਲ ਸਕਦਾ ਇੱਕ ਮੀਂਹ ਕਰਕੇ ਪਾਣੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੋ ਰਿਹਾ ਇਹਦੇ ਵਿੱਚ ਤਾਂ ਇਹਦਾ ਬਹੁਤ ਖਾਸ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ ਇਹਦੇ ਲਈ ਕੁਛ ਮਤਲਬ ਕਿ ਸਖਤ ਕਦਮ ਚੱਕਣਾ ਚਾਹੀਦਾ ਕੁਛ ਨਾ ਕੁਛ ਹੋਣਾ ਚਾਹੀਦਾ ਇੱਥੇ ਜੀ ਪ੍ਰੋਪਰ ਕਿੰਨੀ ਕੁ ਉਮਰ ਸੀ ਪਹਿਲਾਂ ਵੀ ਆਉਂਦੇ ਰਹਿੰਦੇ ਨਹਿਰ ਤੇ ਨਹਾਉਣ ਨੂੰ ਵਾਸਤੇ ਪਤਾ ਨਹੀਂ ਕੱਲ੍ਹ ਹੀ ਆਏ ਸੀਗੇ ਹਾਂਜੀ ਕੀ ਨਾਮ ਹੈ ਜੀ ਹਾਂਜੀ ਕੀ ਕਹਿਣਾ ਚਾਹੋਗੇ ਜਿਹੜੇ ਕਿ ਬੱਚੇ ਕਹਿਣਾ ਚਾਹੋਗੇ ਬੱਚਾ ਜਿਹੜਾ ਕੱਲ੍ਹ ਡਿੱਗਿਆ ਜੇ ਇੱਥੇ ਕੋਈ ਸੇਫਟੀ ਦਾ ਪ੍ਰਬੰਧ ਹੁੰਦਾ ਤਾਂ ਸ਼ਾਇਦ ਉਹ ਬੱਚਾ ਬਚ ਜਾਂਦਾ ਕੋਈ ਵੀ ਹੈਗਾ ਦੇਖ ਲਓ ਤੁਸੀਂ ਕੁਛ ਵੀ ਹਾਦਸਾ ਵਾਪਰ ਸਕਦਾ ਕਦੇ ਵੀ ਢਾਲ ਬਣੀ ਵੀ ਢਾਲ ਬਣੀ ਵੀ ਆ ਪੱਕੀ ਨਹਿਰ ਆ ਕੋਈ ਵੀ ਨਹੀਂ ਪ੍ਰਬੰਧ ਹੈਗਾ ਉਹੀ ਤਾਂ ਪ੍ਰਬੰਧ ਹੋਵੇ ਨਾ ਕੋਈ ਲਾਈਟ ਦਾ ਪ੍ਰਬੰਧ ਆ ਨਾ ਕੋਈ ਕੁਛ ਵੀ ਨਹੀਂ ਪ੍ਰਬੰਧ 1% ਵੀ ਤੇ ਬੱਚੇ ਆ ਛੋਟੇ ਛੋਟੇ ਘਰਾਂ 'ਚੋਂ ਆ ਜਾਂਦੇ ਆ ਦੱਸਦੇ ਵੀ ਹੁਣ ਕੱਲ੍ਹ ਵੀ ਉਹ ਬੱਚੇ ਐਂ ਆ ਗਏ ਖੇਡਦੇ ਖਿਡਾਉਂਦੇ ਭੱਜਿਆ ਇੱਕ ਪਾਰਕ ਜਾਂਦੇ ਆ ਮਾੜਾ ਮੋਟਾ ਐਂਗਲ ਲੱਗੇ ਹੋਣਗੇ ਤਾਂ ਬਚਾਅ ਹੋ ਜਾਏ